Hello everyone, here is Raman Sharma as an IELTS trainer once again in front of few people with a new concept. ਮੈਂ ਆਪਣੀ ਲਾਸਟ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਟੈਂਸਿਸ ਦੇ ਉੱਤੇ ਤੇ ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਤੇ ਉਹ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਲੋਕਾਂ ਦੇ ਮੈਨੂੰ ਪਰਸਨਲ ਮੈਸੇजेस ਵੀ ਆਏ ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਕਿਵੇਂ ਫਲੋਰ ਦੇ ਉੱਤੇ ਪੜਾਇਆ ਤੇ ਈਵਨ ਮੈਂ ਕਹਿੰਦਾ ਰਿਸ਼ਤੇਦਾਰੀਆਂ ਨਾਲ ਪੜਾਇਆ ਤੇ ਉਹ ਮੈਨੂੰ ਬੜਾ ਵਧੀਆ ਲੱਗਿਆ ਤੇ ਮੈਂ ਉਮੀਦ ਇਹ ਕਰਦਾ ਮੇਰੇ ਪੜਾਉਣ ਦਾ ਕਨਸੈਪਟ ਇਹ ਸੀਗਾ ਕਿ ਕੋਈ ਵੀ ਬੱਚਾ ਇੱਕ ਇਮੇਜਿਨੇਸ਼ਨ ਦੇ ਨਾਲ ਪੜ੍ਹੇਗਾ ਤਾਂ ਉਹ ਸਾਰੀ ਉਮਰ ਉਹਨੂੰ ਨਹੀਂ ਭੁੱਲੇਗਾ। ਅੱਜ ਦੀ ਜੋ ਵੀਡੀਓ ਹੈ ਇਹ ਬਹੁਤ ਸਪੈਸ਼ਲ ਹੈ। ਇਹ ਵੀਡੀਓ ਪਾਰਟਸ ਚ ਆਏਗੀ। ਅੱਜ ਮੈਂ ਉਹਦੇ ਹਾਫ ਪਾਰਟ ਪੜਾਉਂਗਾ, ਉਸ ਤੋਂ ਬਾਅਦ ਨੈਕਸਟ ਡੇ ਸਲੋਲੀ ਮੈਂ ਤੁਹਾਨੂੰ ਉਹਦੀ ਲਰਨਿੰਗ ਹੈ ਜਿਹੜੀ ਉਹ ਪੀਕ ਲੈਵਲ ਤੇ ਲੈ ਕੇ ਜਾਊਂਗਾ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਨਸੈਪਟ ਕਲੀਅਰ ਕਰਦਾ ਕਿ ਅੱਜ ਦੀ ਜੋ ਵੀਡੀਓ ਹੈ ਉਹ ਹੈ ਉਹਦਾ ਮੇਨ ਜੋ ਕਨਸੈਪਟ ਹੈ ਦੈਟ ਇਜ਼ ਕਾਲਡ ਆ ਮॉडल्स। ਬਹੁਤ ਲੋਕ ਇਹਨੂੰ ਮੋਡਲ ਵੀ ਕਹਿ ਦਿੰਦੇ ਆ ਤੇ ਬਹੁਤ ਲੋਕ ਇਹਨੂੰ ਮਾਡਲ ਵੀ ਕਹਿ ਦਿੰਦੇ ਆ। ਕੰਸੈਪਟ ਕਲੀਅਰ ਕਰਦਾ ਕਿ ਮਾਡਲ ਹੁੰਦਾ ਕੀ ਹੈ। ਮੋਡਲਸ ਆਪਾਂ ਇਹਨੂੰ ਅੱਜ ਮਾਡਲ ਬੋਲਾਂਗੇ। ਇਹ ਹੁੰਦਾ ਕੀ ਆ, ਕਹਿਣ ਦਾ ਮਤਲਬ ਇਹ ਆ ਕਿ ਚਿਹਰੇ ਦੇ ਜੈਸਚਰਸ, ਹਾਵ ਭਾਵ। ਜਦੋਂ ਕਦੇ ਵੀ ਆਪਾਂ ਚਿਹਰੇ ਦੇ ਹਾਵ ਭਾਵ ਦੀ ਗੱਲ ਕਰਦੇ ਆ ਤਾਂ ਮੋਡਲਸ ਆਪਣੇ ਅੱਗੇ ਆਉਂਦੇ ਆ। ਤੁਸੀਂ ਕਾਈਂਡਲੀ ਇੱਕ ਨੋਟਬੁੱਕ ਲੈ ਲਓ ਤੇ ਪੈਨ ਪੈਨਸਲ ਜੋ ਵੀ ਯੂਜ਼ ਕਰਨਾ ਉਹ ਕਰ ਲਓ। ਮੈਂ ਤੁਹਾਨੂੰ ਜਿੰਨੀਆਂ ਵੀ ਮੋਡਲ ਦੀਆਂ ਕਾਈਂਡ ਨੇਗੀਆਂ ਸਾਰੀਆਂ ਲਿਖਵਾ ਦੂੰਗਾ ਤੇ ਉਹ ਚੋਂ ਕੁਝ ਕੁ ਕਾਈਂਡ ਮੈਂ ਤੁਹਾਨੂੰ ਅੱਜ ਪੜਾਉਂਗਾ ਤੇ ਕੁਝ ਕੁ ਮੇਰੀਆਂ ਨੈਕਸਟ ਵੀਡੀਓ ਚ ਆਉਣਗੀਆਂ। ਸੋ ਪਲੀਜ਼ ਲਿਖਣਾ ਸ਼ੁਰੂ ਕਰੀਏ ਤੇ ਆਪਾਂ ਟਾਕ ਕਰਦੇ ਹਾਂ। ਦੈਟ ਇਜ਼ ਕਾਲਡ ਆ ਫਰਸਟ ਵਨ ਇਜ਼ ਕੈਨ, CAN, second could, third should, can, could, should, may, might, must। ਕਿਹੜੀ ਕਿਹੜੀ ਲਿਖਾਈ ਹੈ ਮੈਨੇ ਹੁਣ ਤੱਕ? can, could, should, may, might, must। ਇਹ ਹੋ ਗਈਆਂ 6। ਇਸ ਤੋਂ ਬਾਅਦ ਲਿਖੋ have to, have to, dare to, want to, need to, try to, fond of, sick of, love ਤੇ like। ਤੇ ਇੱਕ ਸਭ ਤੋਂ ਇੰਪੋਰਟੈਂਟ ਰਹਿ ਗਿਆ ਲਾਸਟ ਤੇ ਉਹ ਹੈ used to। ਇਹ ਜਿੰਨੀਆਂ ਵੀ ਤੁਹਾਨੂੰ ਮੈਂ ਕਾਈਂਡ ਦੱਸੀਆਂ ਨੇਗੀਆਂ ਇਹਨਾਂ ਤੋਂ ਬਿਨਾ ਇੰਗਲਿਸ਼ ਬਾਰੇ ਸੋਚਣਾ ਵੀ ਬਹੁਤ ਔਖਾ ਹੈਗਾ। ਕੋਈ ਵੀ ਹਿਊਮਨ ਹੈ ਜਿਹੜਾ ਵੀ ਇੰਗਲਿਸ਼ ਸਿੱਖਣੀ ਚਾਹੁੰਦਾ ਹੈਗਾ, ਇੱਕ ਗੱਲ ਯਾਦ ਰੱਖਿਓ, ਜੇ ਇਹ ਕਾਈਂਡ ਤੁਹਾਨੂੰ ਨਹੀਂ ਆਉਂਦੀ ਹੈ ਨਾ ਤਾਂ ਬਹੁਤ ਟਫ ਕਨਸੈਪਟ ਹੋ ਜਾਏਗਾ ਸਾਰਿਆਂ ਦੇ ਲਈ। ਅੱਜ ਮੈਂ ਜਿਹੜੀਆਂ ਚੀਜ਼ਾਂ ਕਲੀਅਰ ਕਰਵਾਉਂਗਾ ਦੈਟ ਇਜ਼ ਕਾਲਡ ਆ ਕੈਨ, ਕੁਡ ਤੇ ਸ਼ੁੱਡ। ਅੱਜ ਮੈਂ 3 ਚੀਜ਼ਾਂ ਪੜਾਉਂਗਾ ਤੇ ਇੱਕ ਗੱਲ ਯਾਦ ਰੱਖਿਓ, ਇਹ ਤੁਸੀਂ ਪੜੀਆਂ ਪਹਿਲਾਂ ਵੀ ਹੋਈਆਂ ਨੇ ਆਪਣੇ ਸਕੂਲ ਸਿਸਟਮ ਦੇ ਵਿੱਚ, ਪਹਿਲਾਂ ਵੀ ਸਿੱਖੀਆਂ ਹੋਈਆਂ ਨੇ, ਪਰ ਮੇਰੇ ਪੜਾਉਣ ਦਾ ਜਿਹੜਾ ਵੇ ਹੋਏਗਾ ਡੈਫੀਨੇਟਲੀ ਤੁਹਾਨੂੰ ਬਹੁਤ ਪਸੰਦ ਆਏਗਾ। ਕੈਨ ਸਭ ਤੋਂ ਪਹਿਲੀ ਚੀਜ਼ ਆ। ਕੈਨ ਦਾ ਮਤਲਬ ਜੇ ਦੂਜੇ ਸ਼ਬਦਾਂ 'ਚ ਗੱਲ ਕਰਾਂ ਪਾਵਰ। ਜਿਹੜੇ ਕੰਮ ਨੂੰ ਤੁਸੀਂ ਕਰ ਸਕਦੇ ਹੋ ਉਹ ਕੈਨ ਹੈ। ਬਹੁਤ ਕੰਮ ਐਵੇਂ ਦੇ ਨੇ ਜਿਹੜੇ ਆਪਾਂ ਕਰ ਸਕਦੇ ਹਾਂ, ਸਾਰੇ ਦੇ ਸਾਰੇ। ਜਿਹੜੀ ਲਾਈਨ ਦੇ ਪਿੱਛੇ ਆ ਗਿਆ ਵੀ ਮੈਂ ਇਹ ਕੰਮ ਕਰ ਸਕਦਾ ਹਾਂ, ਮੇਰੇ 'ਚ ਇਸ ਕੰਮ ਨੂੰ ਕਰਨ ਦੀ ਪਾਵਰ ਹੈ, ਉਹ ਆਪਣਾ ਕੈਨ ਹੈ। ਕੈਨ ਦਾ ਮਤਲਬ ਦੇਖੋ, ਮੈਂ ਇੰਗਲਿਸ਼ ਪੜ੍ਹਾ ਸਕਦਾ ਹਾਂ, ਆਪਾਂ ਨੂੰ ਪਤਾ ਲੱਗਿਆ ਵੀ ਕਰ ਸਕਦਾ ਇਹ ਕੰਮ ਕੈਨ। ਬਹੁਤ ਕੰਮ, ਹੁਣ ਇੱਕ ਐਗਜ਼ਾਮਪਲ ਹੈ, ਤੁਸੀਂ ਕੀ ਯੂਜ਼ ਕਰਨਾ ਹੈ? ਆਈ ਤੋਂ ਬਾਅਦ ਕੀ ਲਿਖਣਾ ਹੈ? ਕੈਨ ਤੋਂ ਬਾਅਦ ਜਿਹੜੇ ਵੀ ਕੰਮ ਨੂੰ ਤੁਸੀਂ ਕਰ ਸਕਦੇ ਹੋ। ਤੇ ਇੱਕ ਗੱਲ ਹੋਰ ਯਾਦ ਰੱਖੋ, ਜੇ ਕੈਨ ਸਮਝ 'ਚ ਆ ਗਿਆ ਕੁਡ ਵੀ ਇਹਦੇ ਨਾਲ ਦਾ ਤੇ ਸ਼ੁੱਡ ਵੀ ਇਹਦੇ ਨਾਲ ਦਾ। ਤੇ ਕੱਲ ਦੀ ਜਿਹੜੀ ਅਗਲੀ ਵੀਡੀਓ ਆਏਗੀ ਮੇ, ਮਾਈਟ, ਮਸਟ, ਉਹ ਸਾਰੇ ਇਹਦੇ ਨਾਲ ਦੇ ਨੇਗੇ। ਤਾਂ ਬੇਨਤੀ ਇਹੀ ਆ ਕਿ ਕੈਨ ਨੂੰ ਇੰਨੇ ਕੁ ਵਧੀਆ ਤਰੀਕੇ ਨਾਲ ਸਿੱਖ ਲਓ ਕਿ ਬਾਕੀ ਤੁਹਾਨੂੰ ਆਟੋਮੈਟਿਕਲੀ ਸਮਝ ਆ ਜਾਣ। ਆਪਣੀ ਨੋਟਬੁੱਕ ਦੇ ਉੱਤੇ ਜਸਟ ਆਈ ਲਿਖ ਕੇ ਨਾਲ ਲਿਖ ਲਓ ਕੈਨ ਤੇ ਉਸ ਤੋਂ ਬਾਅਦ ਜੋ ਵੀ ਤੁਸੀਂ ਕੰਮ ਕਰਦੇ ਹੋ, ਕੋਈ ਕੰਮ ਕਰ ਸਕਦੇ ਹੋ, ਉਸ ਕੰਮ ਦਾ ਨਾਮ। ਐਗਜ਼ਾਮਪਲ ਦੇਣਾ, ਹੁਣ ਮੈਂ ਆਪਣੇ 5 ਕੰਮ ਬੋਲਦਾ ਜਿਹੜੇ ਮੈਂ ਕਰ ਸਕਦਾ ਹਾਂ। ਐਗਜ਼ਾਮਪਲ, ਆਈ ਕੈਨ ਸਪੀਕ ਇੰਗਲਿਸ਼ ਹੋ ਗਿਆ। I can teach IELTS, ਕੁਝ ਵੀ ਨਹੀਂ ਚੇਂਜ ਕਰ ਰਿਹਾ ਮੈਂ। I ਤੋਂ ਬਾਅਦ can, ਉਸ ਕੰਮ ਨਾਲ। I can drive, I can swim, I can sing। ਮੈਂ ਜਿਹੜੇ ਕੰਮ ਕਰ ਸਕਦਾ ਨਾ, ਸਾਰੇ ਕੰਮ। ਆਪਾਂ ਨਾਰਮਲ ਕਿਸੇ ਨਾਲ ਇੰਗਲਿਸ਼ 'ਚ ਗੱਲ ਕਰ ਸਕਦੇ, ਆਪਾਂ ਕਹਿੰਦੇ ਨਾ ਹਾਂ ਯਾਰ ਮੈਂ ਤੈਰ ਸਕਦਾ, I can swim। ਮੈਂ ਡਰਾਈਵ ਕਰ ਸਕਦਾ, I can drive। ਤੁਸੀਂ ਜੋ ਵੀ ਕੰਮ ਕਰ ਸਕਦੇ ਹੋ ਆਈ ਤੋਂ ਬਾਅਦ ਕੈਨ ਤੇ ਉਸ ਕੰਮ ਦਾ ਨਾਮ। ਇੱਕ ਗੱਲ ਹੋਰ ਯਾਦ ਰੱਖਿਓ, ਬਹੁਤ ਕੰਮ ਐਵੇਂ ਦੇ ਵੀ ਹੋਣਗੇ ਨਾ ਜਿਹੜੇ ਤੁਸੀਂ ਨਹੀਂ ਕਰ ਸਕਦੇ।
ਜਾਂ ਜਿਹੜੇ ਕੰਮ ਮੈਂ ਨਹੀਂ ਕਰ ਸਕਦਾ, ਹੁਣ ਐਵੇਂ ਥੋੜੀ, ਹੁਣ ਹਰ ਇੱਕ ਚੀਜ਼ ਤੋਂ ਇਹ ਥੋੜੀ ਕਹਾਂਗੇ ਮੈਂ ਆਹ ਕੰਮ ਵੀ ਕਰ ਸਕਦਾ, ਮੈਂ ਆਹ ਕੰਮ ਵੀ ਕਰ ਸਕਦਾ। ਐਗਜ਼ਾਮਪਲ ਦੇਣਾ, I can, ਉਸ ਤੋਂ ਬਾਅਦ ਲਾ ਲਓ ਇੱਕ ਛੋਟਾ ਜਿਹਾ ਵਰਡ ਹੈ not, I can not, ਜਿਹੜਾ ਕੰਮ ਮੈਂ ਨਹੀਂ ਕਰ ਸਕਦਾ। ਐਗਜ਼ਾਮਪਲ, I cannot fight with great ਖਲੀ, ਬਿਲਕੁਲ ਨਹੀਂ ਲੜ ਸਕਦਾ ਮੈਂ, ਮੇਰੇ 'ਚ ਪਾਵਰ ਹੀ ਨਹੀਂ ਹੈਗੀ। I cannot dive from plane, ਮੈਂ ਪਲੇਨ ਤੋਂ ਛਾਲ ਹੀ ਨਹੀਂ ਮਾਰ ਸਕਦਾ। ਤੇ ਗੱਲ ਹੋ ਰਹੀ ਆ, ਦੇਖੋ ਇਹਨੂੰ ਡਾਈ ਕਹਿੰਦੇ ਆ, DIVE, ਇਹਨੂੰ ਜੰਪ ਨਹੀਂ ਕਹਿੰਦੇ ਹੈਗੇ। ਜੰਪ ਇੱਕ ਜਗ੍ਹਾ ਤੋਂ ਕੁੱਦਣਾ ਹੁੰਦਾ ਹੈਗਾ। ਜਿਹੜੇ ਕੰਮ ਨੂੰ ਤੁਸੀਂ ਕਰ ਸਕਦੇ ਹੋ, I can ਉਸ ਵਾਰ ਵਰਬ ਦੀ ਫਸਟ ਫਾਰਮ, ਤੇ ਜਿਹੜੇ ਕੰਮ ਨੂੰ ਨਹੀਂ ਕਰ ਸਕਦੇ, I can not ਵਰਬ ਦੀ ਫਸਟ ਫਾਰਮ। ਤੇ ਘੱਟੋ ਘੱਟ ਤੁਸੀਂ 10 ਕੰਮ ਐਵੇਂ ਦੇ ਲਿਖੋ ਜਿਹੜੇ ਕਰ ਸਕਦੇ ਹੋ, ਤੇ 10 ਕੰਮ ਐਵੇਂ ਦੇ ਲਿਖੋ ਜਿਹੜੇ ਨਹੀਂ ਕਰ ਸਕਦੇ। ਉਸ ਵੱਲ ਉਹਨੂੰ ਉੱਚੀ ਉੱਚੀ ਬੋਲਣਾ ਸ਼ੁਰੂ ਕਰੋ, ਤੁਹਾਡੀ ਜ਼ਬਾਨ ਦੇ ਉੱਤੇ ਆ ਗਏ ਤਾਂ ਡੈਫੀਨਿਟਲੀ ਤੁਹਾਨੂੰ ਬਹੁਤ ਅੱਛੇ ਤਰੀਕੇ ਨਾਲ ਚੈਪਟਰ ਜਿਹੜਾ ਕਲੀਅਰ ਹੋ ਜਾਊਗਾ। ਕੱਲਾ ਨੋਟਬੁੱਕ ਨੂੰ ਨਹੀਂ ਸਿਖਾਉਣਾ, ਆਪਾਂ ਆਪਣੀ ਜ਼ਬਾਨ ਨੂੰ ਸਿਖਾਉਣਾ ਹੈਗਾ, ਤਾਂ ਡੈਫੀਨਿਟਲੀ ਤੁਹਾਨੂੰ ਕੈਨ ਪਤਾ ਲੱਗਿਆ ਵੀ ਕੀ ਹੈ। ਕੈਨ ਦਾ ਪਾਸਟ ਹੈ ਕੁਡ, ਜਿਹੜਾ ਕੰਮ ਮੈਂ ਕਰ ਸਕਦਾ ਸੀ, ਪਾਸਟ ਦੇ ਵਿੱਚ ਕਰ ਸਕਦਾ ਸੀ। ਬਹੁਤ ਕੰਮ ਨੇ ਜਿੱਦਾਂ ਆਪਾਂ ਪਛਤਾਉਂਦੇ ਆ, ਮੈਂ ਆਇਲਸ ਕਲੀਅਰ ਕਰ ਸਕਦਾ ਸੀ, ਮੈਂ ਉਹਨਾਂ ਦੇ ਵਿਆਹ ਤੇ ਜਾ ਸਕਦਾ ਸੀ, ਮੈਂ ਆਸਟ੍ਰੇਲੀਆ ਦਾ ਵੀਜ਼ਾ ਲਵਾ ਸਕਦਾ ਸੀ। ਜਿਹੜੇ ਕੰਮ ਆਪਾਂ ਸੋਚਦੇ ਵੀ ਮੈਂ ਇਸ ਕੰਮ ਨੂੰ ਕਰ ਸਕਦਾ ਸੀ, ਕੋਈ ਚੇਂਜ ਨਹੀਂ ਕਰਨਾ। ਆਏ ਜਿੱਥੇ ਕੈਨ ਸੀਗਾ, ਕੈਨ ਦੀ ਜਗ੍ਹਾ ਤੇ ਬਸ ਕੱਲਾ ਕੁਡ। ਜਿੱਥੇ ਤੁਸੀਂ ਕਹਿਣਾ ਵੀ ਮੈਨੂੰ ਪਛਤਾਵਾ ਹੈ ਕਿ ਮੈਂ ਇਹ ਕੰਮ ਕਰ ਸਕਦਾ, ਮੈਂ ਅੰਗਰੇਜ਼ੀ ਸਿੱਖ ਸਕਦਾ ਸੀ, I could learn English, I could learn English। ਫਰਕ ਕੀ ਹੈ? ਪ੍ਰੈਜ਼ੈਂਟ ਚ ਹੈਗਾ I can learn English, ਮੈਂ ਅੰਗਰੇਜ਼ੀ ਸਿੱਖ ਸਕਦਾ ਹਾਂ, I could learn English, ਮੈਂ ਅੰਗਰੇਜ਼ੀ ਸਿੱਖ ਸਕਦਾ ਸੀ। ਨੈਗੇਟਿਵ ਮੇਰਾ could ਦਾ ਕੀ ਬਣ ਗਿਆ? could not, ਜਿਹੜੇ ਕੰਮ ਮੈਂ ਨਹੀਂ ਕਰ ਸਕਦਾ ਸੀ। I could not fight with great ਖਲੀ, I could not swim, I could not jump, ਜਿਹੜੇ ਕੰਮ ਮੈਂ ਨਹੀਂ ਕਰ ਸਕਦਾ ਸੀ। can ਪ੍ਰੈਜ਼ੈਂਟ ਲਈ ਹੈ ਤੇ could ਕੱਲਾ ਪਾਸਟ ਲਈ ਹੈ। ਥਰਡ ਨੰਬਰ ਹੈ should, ਸਲਾਹ। ਤੇ ਇੰਡੀਆ ਆਪਾਂ ਜਿਹੜੇ ਮੁਲਕ 'ਚ ਰਹਿੰਦੇ ਆ, ਉਹਦੇ ਸਲਾਹ ਮੁਫਤ 'ਚ ਮਿਲਦੀ ਹੈ। ਤੁਸੀਂ ਕੋਈ ਵੀ ਕੰਮ ਕਰਨਾ ਸ਼ੁਰੂ ਕਰ ਦਿਓ, ਹੋਰ ਕੁਝ ਮਿਲੇ ਨਾ ਮਿਲੇ, ਸਲਾਹ ਮੁਫਤ 'ਚ ਮਿਲਦੀ ਹੈ। ਤੇ ਇੱਕ ਗੱਲ ਹੋਰ ਯਾਦ ਰੱਖਿਓ, ਕੰਸਲਟੈਂਸੀ ਦੀ ਫੀਸ ਹੁੰਦੀ ਆ ਤੇ ਸਲਾਹ ਮੁਫਤ ਹੁੰਦੀ ਆ। ਆਪਾਂ ਵੀਜ਼ਾ ਕੰਸਲਟੈਂਟ ਹੁੰਦੇ ਆ, ਉਹਨਾਂ ਦੀ ਫੀਸ ਹੁੰਦੀ ਆ, ਜਾਂ ਡਾਕਟਰ ਨਾਲ ਕੰਸਲਟ ਕਰਦੇ ਆ, ਕੰਸਲਟ ਕਰਨ ਦੀ ਫੀਸ ਹੁੰਦੀ ਆ ਤੇ ਐਡਵਾਈਸ ਦੀ ਕੋਈ ਫੀਸ ਨਹੀਂ ਹੁੰਦੀ ਹੈਗੀ। ਤੁਸੀਂ ਕਿਸੇ ਨੂੰ ਕਹਿ ਕੇ ਦੇਖੋ ਵੀ ਮੇਰਾ ਸਿਰ ਦੁਖ ਰਿਹਾ, ਉਹ ਨਾਲ ਦੀ ਨਾਲ ਕਹੋ ਵੀ ਐਦਾਂ ਕਰ, ਇੱਕ ਡੋਲੋ ਦੀ ਗੋਲੀ ਲੈ ਲੈ, ਜਾਂ ਚਾਹ ਵਧੀਆ ਜੀ ਬਣਾ ਕੇ ਵੀ ਲੈ, ਤੇਜ ਪੱਤੀ। ਮਤਲਬ ਹਰੇਕ ਬੰਦਾ ਆਪਦੇ ਤਰੀਕੇ ਨਾਲ ਉਹ ਸਲਾਹ ਤੁਹਾਨੂੰ ਦੇਗਾ ਹੀ ਦੇਗਾ। ਤੁਸੀਂ ਨਵਾਂ ਘਰ ਬਣਾਉਣ ਲੱਗ ਜਾਓ, ਆਰਕੀਟੈਕਚਰ ਤੋਂ ਬਿਨਾਂ ਆਪਣੇ ਗਵਾਂਢੀ ਹੁੰਦੇ ਆ ਜਿਹੜੇ ਆਪਾਂ ਨੂੰ ਸਲਾਹਾਂ ਦਿੰਦੇ ਆ ਵੀ ਏਦਾਂ ਕਰੋ, ਬਾਦਰ ਅੱਗੇ ਕੱਢ ਦੋ, ਪਿੱਛੇ ਕੱਢ ਦੋ। ਮਤਲਬ ਕੀ ਹੈਗਾ ਕਿ ਆਪਾਂ ਜਿਹੜੇ ਮੁਲਕ 'ਚ ਰਹਿੰਦੇ ਆ, ਉਹਦੇ ਸਲਾਹ ਮੁਫਤ 'ਚ ਮਿਲਦੀ ਆ। ਬਸ ਫਰਕ ਇਹੀ ਆ, ਆਏ ਜਿੱਥੇ ਕੈਨ ਲਿਖਿਆ ਸੀ, ਆਏ ਜਿੱਥੇ ਕੁਡ ਲਿਖਿਆ ਸੀ, ਬਸ ਆਏ ਉਹਦੀ ਜਗ੍ਹਾ ਤੇ ਇਕੱਲਾ ਸ਼ੁੱਡ ਲਿਖ ਲਓ। ਵਰਬ ਦੀ ਫਸਟ ਫਾਰਮ ਤਿੰਨਾਂ ਨਾਲ ਹੈ, ਕੈਨ ਨਾਲ ਵੀ, ਕੁਡ ਨਾਲ ਵੀ, ਸ਼ੁੱਡ ਨਾਲ ਵੀ। ਮੈਨੂੰ ਆਹ ਕੰਮ ਕਰਨਾ ਚਾਹੀਦਾ ਹੈ, ਮੈਨੂੰ ਹੈਲਪ ਕਰਨੀ ਚਾਹੀਦੀ ਹੈ, ਆਈ ਸ਼ੁੱਡ ਹੈਲਪ। ਮੈਨੂੰ ਤੈਰਨਾ ਚਾਹੀਦਾ ਹੈ, I should swim। ਮੈਨੂੰ ਬੋਲਣਾ ਚਾਹੀਦਾ ਹੈ, I should speak। ਮੈਨੂੰ ਨੱਚਣਾ ਚਾਹੀਦਾ ਹੈ, I should dance। ਤੁਹਾਨੂੰ ਕੋਈ ਵੀ ਕੰਮ ਕਰਨਾ ਹੋਵੇ ਤਾਂ ਇੱਕ ਗੱਲ ਯਾਦ ਰੱਖਿਓ, ਇਹ ਰੂਲ ਹੈਗਾ, ਕੋਈ ਕੰਮ ਕਰ ਸਕਦੇ ਹੋ ਤਾਂ ਕੈਨ ਨਾਲ, ਕਰ ਸਕਦੇ ਸੀ ਤਾਂ ਕੁਡ ਨਾਲ, ਕਰਨਾ ਚਾਹੀਦਾ ਹੈ ਤਾਂ ਕੱਲਾ should ਨਾਲ। ਬਸ ਇਸ ਤੋਂ ਬਿਨਾ ਹੋਰ ਕੋਈ ਰੂਲ ਨਹੀਂ ਹੈਗਾ। ਤੇ ਤੁਹਾਡੀ ਹੈਲਪ ਦੇ ਲਈ ਮੈਂ ਕੈਨ, ਨੈਗੇਟਿਵ ਦਾ ਕੈਨ ਨਾਟ, ਤੇ ਇੰਟੈਰੋਗੇਟਿਵ ਚ ਕੈਨ ਬਾਹਰ ਆ ਗਿਆ, ਕੁਡ, ਕੁਡ ਨਾਟ, ਤੇ ਇੰਟੈਰੋਗੇਟਿਵ ਦਾ ਕੁਡ ਬਾਹਰ ਆ ਗਿਆ, ਸ਼ੁੱਡ, ਸ਼ੁੱਡ ਨਾਟ ਤੇ ਸ਼ੁੱਡ ਬਾਹਰ ਆ ਗਿਆ। ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਜਾਂ ਇਹਦੀ ਫੋਟੋ, ਜਿਹੜੇ ਰੂਲਸ ਨੇ ਜਾਂ ਇਹਦਾ ਲਿੰਕ ਮੈਂ ਤੁਹਾਨੂੰ ਪ੍ਰੋਵਾਈਡ ਕਰ ਦੇਣਾ। ਤੁਹਾਨੂੰ ਉਹ ਤੋਂ ਜਦੋਂ ਤੁਸੀਂ ਓਪਨ ਕਰੋਗੇ ਤੁਹਾਨੂੰ ਸਾਰਾ ਚੈਪਟਰ ਕਲੀਅਰ ਹੋ ਜਾਏਗਾ ਕਿ ਕਿਵੇਂ ਕਰਨਾ ਹੈ। ਤੇ ਇੱਕ ਗੱਲ ਹੋਰ ਦੱਸ ਦੇਣਾ, ਇੱਕ ਵਾਰ ਪ੍ਰੈਕਟਿਸ ਲਾਸਟ ਤੇ ਕਰਕੇ ਦੱਸ ਦੇਣਾ ਕਿ ਤੁਸੀਂ ਉਹ ਫੋਟੋ ਨੂੰ ਦੇਖ ਕੇ ਪ੍ਰੈਕਟਿਸ ਕਿਵੇਂ ਕਰਨੀ ਆ। ਆਪਾਂ ਫੋਟੋ ਕਰ ਸਕਦੇ ਹਾਂ ਨਾ, सोनी हो जाएगा ना, नो इश्यूज? यस, ठीक है, दैट्स फाइन। आई कैन प्ले, मान लो ਤੁਸੀਂ ਵਰਬ ਦੀ ਫਾਰਮ ਲੈ ਲਈ ਪਲੇ, ਤੇ ਉਹ ਫੋਟੋ ਤੁਹਾਨੂੰ ਕੀ ਹੈਲਪ ਕਰੇਗੀ? ਮੈਂ ਉਹ ਸੋਨੀ ਨੂੰ ਪੁੱਛਿਆ ਸੀਗਾ ਤੇ ਉਹ ਡੈਫੀਨਿਟਲੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। आई कैन प्ले, ਨੀਚੇ ਉਹਦੇ ਯੂ ਲਿਖਿਆ ਹੋਇਆ, ਹੀ ਸ਼ੀ ਨੇਮ। I can play, you can play, he can play, she can play, Raman can play। ਤੁਸੀਂ play ਦੀ ਜਗ੍ਹਾ ਤੇ ਕੋਈ ਹੋਰ verb ਦੀ ਫਾਰਮ ਵੀ ਯੂਜ਼ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਉਸ ਤੋਂ ਅਗਲਾ ਪੇਜ ਹੋਊਗਾ ਉਹ ਨੈਗੇਟਿਵ ਦਾ ਹੋਏਗਾ। I can not play, you can not play, he can not play, she can not play, Raman can not play।
ਇੰਟੈਰੋਗੇਟਿਵ ਚ ਕੈਨ ਬਾਹਰ ਆ ਜਾਊਗਾ, ਕੈਨ ਆਈ ਪਲੇ, ਕੈਨ ਯੂ ਪਲੇ, ਕੈਨ ਹੀ ਪਲੇ, ਕੈਨ ਸ਼ੀ ਪਲੇ, ਕੈਨ ਰਮਨ ਪਲੇ, ਐਵੇਂ ਦਾ ਐਵੇਂ ਸੇਮ ਚੈਪਟਰ ਕੁੱਡ ਦਾ, ਸੇਮ ਚੈਪਟਰ ਸ਼ੁੱਡ ਦਾ। ਹੁਣ ਬਹੁਤ ਬੱਚਿਆਂ ਦੇ ਮਨ ਚ ਇੱਕ ਡਾਊਟ ਹੋਊਗਾ ਕਿ ਸਰ ਐਵੇਂ ਬੋਲਣ ਨਾਲ ਕੀ ਹੁੰਦਾ ਹੈਗਾ। ਬਸ ਇੱਕ ਐਗਜ਼ਾਮਪਲ ਦੇ ਦੇਣਾ ਬੱਚੇ, ਸਾਰੇ ਜਿੰਨੇ ਮੇਰੀ ਵੀਡੀਓ ਦੇਖ ਰਹੇ ਹੋ 2 ਦਾ ਪਹਾੜਾ, 3 ਦਾ ਪਹਾੜਾ, 4 ਦਾ ਪਹਾੜਾ ਸਾਰਿਆਂ ਨੂੰ ਆਉਂਦਾ ਹੈਗਾ, ਪਰ ਕਿਸੇ ਨੂੰ 59 ਦਾ ਪਹਾੜਾ ਆਉਂਦਾ ਹੈ, 69 ਦਾ ਪਹਾੜਾ ਆਉਂਦਾ, 81 ਦਾ ਆਉਂਦਾ ਹੈਗਾ। ਬਹੁਤ ਵਾਰ ਆਪਾਂ 81 ਨੂੰ ਇੱਕ ਵਾਰ ਬੋਲਾਂਗੇ, 2 ਵਾਰ, 3 ਵਾਰ, ਇਸ ਤੋਂ ਅੱਗੇ ਨਹੀਂ ਬੋਲਿਆ ਜਾਂਦਾ। ਉਹਦਾ ਸਭ ਤੋਂ ਵੱਡਾ ਰੀਜ਼ਨ ਕੀ ਹੈ ਕਿ ਆਪਾਂ ਪ੍ਰੈਕਟਿਸ ਨਹੀਂ ਕਰੀ ਹੈਗੀ, ਤੇ ਜਿਹੜੀ ਚੀਜ਼ ਨੂੰ ਬੋਲ ਕੇ ਪ੍ਰੈਕਟਿਸ ਕਰਾਂਗੇ ਨਾ ਤਾਂ ਡੈਫੀਨਿਟਲੀ ਉਹ ਜ਼ਬਾਨ ਤੇ ਚੜੂਗੀ। ਵਰਬ ਦੀ ਫਾਰਮ ਪਲੇ ਦੀ ਜਗ੍ਹਾ ਤੇ ਤੁਸੀਂ ਰਾਈਟ, ਸਵਿਮ, ਥਿੰਕ ਬਾਰ-ਬਾਰ ਜਿੰਨੀਆਂ ਵਰਬ ਦੀਆਂ ਫਾਰਮ ਚੇਂਜ ਕਰ ਕਰਕੇ ਉੱਚੀ ਬੋਲੋਗੇ ਨਾ, ਤੁਹਾਨੂੰ ਇਹ ਗੱਲ ਯਾਦ ਰੱਖੋ। ਹੁਣ ABC ਹੈ, ਬਹੁਤ ਲੋਕਾਂ ਨੂੰ ਲੱਗਦਾ ਹੋਣਾ ਕਿ ਸਾਨੂੰ ਤਾਂ ਮੂੰਹ ਜ਼ਬਾਨੀ ਆਉਂਦੀ ਹੈ, ਇਹ ਵੀ ਇੱਕ ਰੱਟਾ ਵੱਜਿਆ ਹੋਇਆ, ਕਰੈਮ ਵੱਜਿਆ ਹੋਇਆ। ਬਸ ਫਰਕ ਇਹ, ਹੁਣ A ਦਾ B ਨਾਲ ਕੀ ਸੰਬੰਧ ਹੈ ਜਾਂ B ਦਾ C ਨਾਲ, C ਨਾਲ, ਇਹ ਕਿਹੜਾ ਕੋਈ ਰਾਈਮ ਵਰਡ ਹੈ, ਪਰ ਫਿਰ ਵੀ ਸਾਰਿਆਂ ਨੂੰ ਆਉਂਦਾ ਹੈ। ਸਕੂਲ ਨੇ ਇੰਨੀ ਵਾਰ ਉੱਚੀ ਬਲਵਾ ਕੇ ਦਿਮਾਗ 'ਚ ਬਿਠਾਤਾ। ਤਾਂ ਸੇਮ ਚੀਜ਼ ਹੈ, ਆ ਕੈਨ, ਕੁੱਡ ਤੇ ਸ਼ੁੱਡ ਨੂੰ ਜਿੰਨਾ ਉੱਚੀ ਬੋਲੋਗੇ ਤੁਹਾਨੂੰ ਕਨਸੈਪਟ ਕਲੀਅਰ ਹੋ ਜਾਊਗਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਨਹੀਂ ਲਾਈਕ ਨਾ ਕਰਿਓ, ਡਿਸਲਾਈਕ ਤੇ ਦੱਬਿਓ, ਮੈਨੂੰ ਪਤਾ ਲੱਗੇ ਕਿ ਮੇਰੇ ਪੜਾਉਣ 'ਚ ਕਮੀ ਹੈਗੀ ਹੈ ਕਿ ਨਹੀਂ ਹੈਗੀ। ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਮਾਰੋ, ਤੇ ਨੈਕਸਟ ਵੀਡੀਓ ਦੇ ਵਿੱਚ ਮੇ, ਮਾਈਟ, ਮਸਟ, ਉਸ ਤੋਂ ਨੈਕਸਟ ਆ ਹੈਵ ਟੂ, ਡੇਅਰ, ਇਹ ਸਾਰੇ ਯੂਜ਼ ਟੂ, ਵਾਂਟ ਟੂ, ਨੀਡ, ਟਰਾਈ ਸਭ ਕੁਝ ਕਲੀਅਰ ਕਰ ਦੂੰਗਾ। ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਬੇਨਤੀ ਹੈ ਕਿ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਰੂਰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਆ ਕਰੋ। ਤੇ ਬਹੁਤ ਜਲਦੀ ਤੁਹਾਡੇ ਸਾਹਮਣੇ 1 ਲੱਖ ਸਬਸਕ੍ਰਾਈਬਰ ਦੇ ਨਾਲ ਅਸੀਂ ਕੇਕ ਕੱਟਾਂਗੇ। ਤੁਹਾਡੇ ਪਿਆਰ ਨਾਲ ਇਹ ਪਹੁੰਚੇਗਾ ਉੱਥੇ ਤੱਕ, ਤੇ ਆਸ਼ੀਰਵਾਦ ਦੇ ਕੇ ਰੱਖੋ। ਬਹੁਤ ਪਿਆਰ, ਲਵ ਯੂ, ਟੇਕ ਕੇਅਰ, ਗੁੱਡ ਬਾਏ, ਰਮਨ ਸ਼ਰਮਾ।